अल्लाह रहमान रहीम। फरहान नकवी थोड़ी खिदमत च हाज़र है ते मैं अज ज़िला कसूर दे एक पिंड राम थम्मन दे विच आया वा ते तुहानू राम थम्मन दे बारे च जिहड़ा इत्थे एक मंदिर है वे तुहानू उहदी सैर भी करवाना मैं थोड़ी देर बाद ते तुहानू सारी बिल्डिंग दा हिस्सा दिखाना और उहदी तारीख जिन्नी कु आपां नूं पता लग सकदी है ओह तुहानू मैं इत्थों मुकामी किसे कोलों पुछ के दसांगा। यह विलॉग मैं पंजाबी इस वास्ते बना रहा कि इस तो पहले मैं एक विलॉग बनाया सी बाबा करतारपुर तो मैं कुछ भाइयों ने कमेंट किया कि तुसी इनू पंजाबी बनाया करो तो भाई मेरे जिनी को पंजाबी मैनू आती है उन्हों को मैं मतलब जरा ना बोल के तुम इन बारे दसागा। नाम तो बाबा जी राम थम्मन के नाम तो मंदिर है जो कि पंजाब की धरती में एक अपना इतिहास रखता है जो कि तुम मैं दिखा रहा ये जी जिला कसूर के नाल 12-13 किलोमीटर एक पिंड है राम थम्मन जिथे कि ये मंदिर पाया जाता है। बाबा जी इन्होंने बारे च मशहूर है कि जी ये मसेर ने बाबा गुरु नानक जी देव जी दे भी उन्होंने मसेर ने और इतने बाबा गुरु नानक जी हरी इन्हों मिलन वास्ते बाबा राम थम्मन मिलन वास्ते कई दफ़ा इतने वो आ चुके ने इस पिंड दे विच यानी कि ये उस लिहाज नाल एक मुकद्दस पिंड भी गिनिया जाता है कि बाबा गुरु नानक जी भी इतने इस धरती से उन्होंने अपना पैर रखे ने पर इतने आके वो अपने बाबा राम थम्मन जी हरों भी मिले ने क्योंकि वो उन्होंने रिश्ते दे विच मसेर बरा लगते सी। अली दीवाना इस तरह जी अपने मज़हब के अपने अकीदे के लोग जोड़े हिंदू मज़हब के लोग ने इस तरह अपना घंटा बजा के अपनी इबादत सुराग ने जिते सुराग जलाए जाने बहुत ही दिलकश और खूबसूरत मंजर ने जी रोशनदान मैं तुहानू छत का हिस्सा दिखा रहा है देखो कि पुराने वक्तों के मूर्तियां बनी हुई हैं नजर आ रही हैं देखो छत का हिस्सा उपर वाला जिंदे नक्शकारी की हुई है मूर्ति की और ये मेरे देखने वाले लोग पंजाब के लोग मेरे हिंदू मज़हब के भाई या सिख भाई दस सकते हैं कि यह मूर्तियाँ किन्ना किन्ना दी बनी हुई हैं बहुत ही खूबसूरत नक्शकारी की हुई है और यह देखो मैं तुम्हें दिखा रहा यह सारी बनी हुई है मूर्ति पुराने वक्त की यह सारा छत का हिस्सा आ रहा है यह देखो खूबसूरत नक्शकारी की हुई इस तारीख के बारे में तो असं नहीं जानते पर सानू बहुत कुछ देखने को मिल रहा है और मैं मेरा ये विलॉग मेरे उन्होंने हिंदू भाइयों वास्ते जो एक हिजरत करके तो इंडिया में जा चुके हैं फिरोजपुर पिंड के जा चुके हैं या गुरदासपुर जा चुके हैं या देखो जी मंदिर दे विच या बाबे राणा जी इत्थे उन्होंने रखिया होया दो पिलर के दरमियान मूर्ति बनी विचकार जिते कि उन्होंने रखा हुआ है दो पिलर और उनके खूबसूरत मंजर और एक
ਘੰਟਾ ਜੀ ਆ ਦੇਖੋ ਜੀ ਜਿਹੜਾ ਮੈਂ ਹੁਣ ਵਜਾਇਆ ਇਮਾਰਤ ਦੇ ਅੰਦਰ ਵਾਲੇ ਹਿੱਸੇ ਦਾ ਅੰਦਰੂਨੀ ਮੰਜ਼ਰ ਰੋਸ਼ਨਦਾਨ ਨੇ ਹਵਾ ਵਾਲੇ ਜਿਹੜੇ ਕਿ ਪੁਰਾਣੇ ਵਕਤਾਂ ਦੇ ਵਿੱਚ ਬਹੁਤ ਹੀ ਖੂਬਸੂਰਤ ਅੱਛੇ ਤਰੀਕੇ ਨਾਲ ਬਣਾਏ ਗਏ ਨੇ। ਪੰਜਾਬੀ ਮੈਨੂੰ ਥੋੜ੍ਹੀ ਬਹੁਤ ਆਉਂਦੀ, ਜਿੰਨੀ ਕੁ ਆ ਰਹੀ ਉੱਨੀ ਕੁ ਮੈਂ ਬੋਲ ਰਿਹਾ। ਦੇਖੋ ਜੀ ਰੋਸ਼ਨਦਾਨ ਬਾਹਰ ਵਾਲੀ ਸਾਈਡ, ਪਹਿਲਾਂ ਤੁਹਾਨੂੰ ਮੈਂ ਅੰਦਰ ਵਾਲੀ ਸਾਈਡ ਦਿਖਾਈ ਹੈ, ਹੁਣ ਤੁਹਾਨੂੰ ਮੈਂ ਬਾਹਰ ਵਾਲਾ ਬਰਾਮਦਾ ਦਿਖਾ ਰਿਹਾ ਜਿਹੜਾ ਕਿ ਮੰਦਰ ਦੇ ਚਾਰੋਂ ਤਰਫ ਇੱਕ ਬਰਾਮਦਾ ਟਾਈਪ ਬਣਿਆ ਹੋਇਆ ਔਰ ਇਹ ਘੁੰਮ ਕੇ ਅਤੇ ਸਾਰਾ ਦੇਖੋ ਜੀ ਮੰਦਰ ਦੇ ਚਾਰੋਂ ਤਰਫ ਇਤਰਾਫ ਚਾਰੋਂ ਇਤਰਾਫ 'ਚ ਜਿਹੜਾ ਨਾ ਤੁਹਾਨੂੰ ਨਜ਼ਰ ਆਏਗਾ ਬਣਿਆ ਹੋਇਆ। ਬਹੁਤ ਹੀ ਖੂਬਸੂਰਤ ਨਕਸ਼ਕਾਰੀ ਕੀਤੀ ਹੋਈ ਹੈ ਔਰ ਬਹੁਤ ਹੀ ਖੂਬਸੂਰਤ ਬਿਲਡਿੰਗ ਬਣੀ ਹੋਈ ਹੈ ਜਿਹੜੀ ਕਿ ਅੱਜ ਕੱਲ੍ਹ ਦੇ ਸ਼ਾਹਕਾਰ ਕਹਿ ਸਕਦੇ ਹੋ ਇਸ ਵਕਤ ਦੇ ਵਿੱਚ। ਔਰ ਦੇਖੋ ਪਿਲਰ ਇੱਕ ਥੰਮ ਲੱਗਿਆ ਹੋਇਆ ਹੈ, ਬਹੁਤ ਹੀ ਖੂਬਸੂਰਤ ਬਿਲਡਿੰਗ ਨੂੰ ਸਹਾਰਾ ਦਿੱਤਾ ਹੋਇਆ ਹੈ। ਇਹ ਤੁਹਾਨੂੰ ਮੈਂ ਦਿਖਾ ਰਿਹਾ ਮੰਦਰ ਦਾ ਪਿਛਲਾ ਹਿੱਸਾ, ਮੰਦਰ ਵਾਲੀ ਬਿਲਡਿੰਗ ਦਾ ਪਿਛਲਾ ਹਿੱਸਾ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਪਹਿਲੇ ਤੁਹਾਨੂੰ ਮੈਂ ਅੰਦਰੋਂ ਅੰਦਰ ਵਾਲੀ ਸਾਈਡ ਸਾਰੀ ਦਿਖਾਈਏ ਅੰਦਰੂਨੀ ਸਾਈਡ, ਹੁਣ ਤੁਹਾਨੂੰ ਮੈਂ ਸਾਰੀ ਹੈ ਬਾਹਰ ਵਾਲੀ ਸਾਈਡ ਦਿਖਾ ਰਿਹਾ। ਔਰ ਇਹ ਬਰਾਮਦਾ ਬਣਿਆ ਹੋਇਆ ਸਾਰਾ ਔਰ ਇਹ ਚਾਰੋਂ ਤਰਫ ਜਿਹੜਾ ਕਿ ਖੂਬਸੂਰਤ ਤਰੀਕੇ ਦੇ ਨਾਲ ਸਜਾਵਟ ਕੀਤੀ ਗਈ ਹੈ, ਬਿਲਡਿੰਗ ਨੂੰ ਬਣਾਇਆ ਗਿਆ। ਮੈਂ ਚੱਕਰ ਕੱਢ ਕੇ ਸਾਰਾ ਅਤੇ ਤੁਹਾਡੇ ਸਾਹਮਣੇ ਮਤਲਬ ਮੰਦਰ ਦੇ ਚਾਰੋਂ ਤਰਫ ਚੱਕਰ ਕੱਢਿਆ ਔਰ ਇਹ ਜਿੱਥੇ ਅਸੀਂ ਸ਼ੁਰੂ ਕੀਤਾ ਸੀ ਦੁਬਾਰਾ ਅਸੀਂ ਉੱਥੇ ਹੀ ਆ ਗਏ ਹਾਂ, ਇਹ ਚਾਰੋਂ ਤਰਫ ਚੱਕਰ ਕੱਢ ਕੇ। ਅੱਛਾ ਇਹਦੀ ਥੋੜ੍ਹੀ ਤਾਰੀਖ ਦੱਸਣਾ ਬਾਜੀ ਕੀ ਹੈ, ਇਹਦੀ ਮੰਦਰ ਦੀ ਕੀ ਤਾਰੀਖ ਹੈ? ਇਹ ਬਾਈ ਹੈਗਾ ਪਾਕਿਸਤਾਨ ਹਿੰਦੁਸਤਾਨ ਬਣਨ ਤੋਂ ਪਹਿਲੇ ਦਾ ਔਰ ਇਹਨਾਂ ਦੇ ਬਾਰੇ ਸੁਣਿਆ ਹੋਇਆ ਕਿ ਇਹ ਜਿਸ ਬਾਬਾ ਜੀ ਰਾਮ ਥੰਮਨ ਸਨ ਇਹਨਾਂ ਦਾ ਜਿਸਮ ਦੇ ਦੋ ਟੁਕੜੇ ਕਰ ਦਿੱਤੇ ਸੀ ਦੁਸ਼ਮਣਾਂ ਨੇ ਔਰ ਇਹਨਾਂ ਦਾ ਇੱਕ ਟੁਕੜਾ ਫਿਰ ਸਾਡੇ ਪਿੰਡ 'ਚ ਇੱਥੇ ਹੀ ਆ ਗਿਆ ਸੀ, ਫਿਰ ਬਾਬਾ ਜੀ ਦੇ ਨਾਮ ਤੋਂ ਪਿੰਡ ਬਣ ਗਿਆ ਰਾਮ ਥੰਮਨ ਔਰ ਇੱਕ ਜਿਸਮ ਦਾ ਹਿੱਸਾ ਜਿਹੜਾ ਸਾਡੇ ਨਾਲ ਦਾ ਪਿੰਡ ਹੈਗਾ ਰਾਣਾ ਉੱਥੇ ਹੈਗਾ। ਅਤੇ ਫਿਰ ਸਾਲ ਬਾਅਦ ਵਿਸਾਖੀ ਦਾ ਮੇਲਾ ਲੱਗਦਾ 13 ਅਪ੍ਰੈਲ ਨੂੰ, ਯਕਮ ਤੋਂ ਸ਼ੁਰੂ ਹੋ ਜਾਂਦਾ ਔਰ 13 ਅਪ੍ਰੈਲ ਤੱਕ ਕਰਦੇ ਔਰ ਸਾਰੇ ਲੋਕ ਜਿਹੜੇ ਅਕੀਦਤ ਰੱਖਦੇ ਨੇ ਉਹ ਆਉਂਦੇ ਨੇ, ਈਸਾਈ ਵਗੈਰਾ ਸਿੱਖ ਹਿੰਦੂ ਹਾਲੇ ਤੱਕ ਆ ਕੇ ਇਬਾਦਤ ਕਰਦੇ ਨੇ, ਆਪਣੀ ਮੰਨਤਾਂ ਮੰਨਦੇ ਨੇ ਪੂਰੀਆਂ ਹੁੰਦੀਆਂ ਨੇ। ਬਾਜੀ ਰਾਮ ਦਾ ਕਹਿਣਾ ਹੈ ਕਿ ਜੀ ਬਾਬਾ ਰਾਮ ਥੰਮਨ ਜੀ ਦਾ ਜਿਸਮ ਦੇ ਦੋ ਹਿੱਸੇ ਕਰ ਦਿੱਤੇ ਗਏ ਸੀ ਅਤੇ ਇੱਕ ਹਿੱਸਾ ਜਿਹੜਾ ਉਹ ਇੱਥੇ ਦਫਨਾਇਆ ਗਿਆ ਆਪਣਾ ਇਸ ਰਾਮ ਥੰਮਨ ਪਿੰਡ ਦੇ ਵਿੱਚ ਅਤੇ ਦੂਸਰਾ ਹਿੱਸਾ ਜਿਹੜਾ ਉਹਨਾਂ ਦਾ ਜਿਸਮ ਦਾ ਹੈ ਵੀ ਉਹ ਪੁਰਾੜਾ ਪਿੰਡ ਹੈਗਾ ਇੱਥੇ ਨਜ਼ਦੀਕ ਉੱਥੇ ਦਫਨਾਇਆ ਗਿਆ। ਬਾਬਾ ਜੀ ਦੇ ਬਾਰੇ ਬਾਬਾ ਜੀ ਹਰਾਂ ਦੇ ਬਾਰੇ 'ਚ ਮਸ਼ਹੂਰ ਹੈ ਰਾਮ ਥੰਮਨ ਜੀ ਦੇ ਬਾਰੇ 'ਚ ਕਿ ਇਹ ਗੁਰਦਾਸਪੁਰ ਦੇ ਇੱਕ ਪਿੰਡ ਉਜਾਲਾ ਦੇ ਵਿੱਚ ਪੈਦਾ ਹੋਏ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਆ ਕੇ ਡੇਰਾ ਲਾ ਲਿਆ। ਉਦੋਂ ਇਹ ਸਾਰਾ ਇੱਕ ਜੰਗਲ ਹੁੰਦਾ ਸੀ ਜਦੋਂ ਕਿ ਇਹਨਾਂ ਨੇ ਉੱਥੇ ਆ ਕੇ ਆਪਣੇ ਆਪ ਨੂੰ ਆਬਾਦ ਕੀਤਾ ਔਰ ਆਹਿਸਤਾ ਆਹਿਸਤਾ ਆਪਣੀ ਆਬਾਦੀ ਫਿਰ ਇਹ ਨਾਲ ਇੱਥੇ ਦੋ ਲੋਕ ਆ ਕੇ ਇੱਥੇ ਰਿਹਾਇਸ਼ ਪਜ਼ੀਰ ਹੁੰਦੇ ਗਏ। ਇਹ ਵੇਖੋ ਜੀ ਬਹੁਤ ਹੀ ਖੂਬਸੂਰਤ ਨਕਸ਼ਕਾਰੀ ਕੀਤੀ ਹੋਈ ਹੈ ਔਰ ਇਹ ਕੁਛ ਹਿੰਦੀ ਦੇ ਵਿੱਚ ਲਿਖਿਆ ਵੀ ਹੋਇਆ ਜਿਹੜਾ ਕਿ ਤੁਹਾਨੂੰ ਮੈਂ ਦਿਖਾ ਰਿਹਾ। ਇੱਥੇ 1947 ਵਿੱਚ ਜਦੋਂ ਹਿੰਦੂ ਪਾਕਿਸਤਾਨ ਦੀ ਤਕਸੀਮ ਹੋਈ ਹੈ, ਵੰਡ ਹੋਈ ਹੈ ਪਾਕਿਸਤਾਨ ਹਿੰਦੁਸਤਾਨ ਦੀ, ਅਤੇ ਉਦੋਂ ਜਿਹੜੇ ਇੱਥੇ ਗੱਦੀ ਨਸ਼ੀਨ ਹੈ ਸੀ ਉਹ ਫਿਰ ਇੱਥੋਂ
ਫਿਰੋਜ਼ਪੁਰ ਦੇ ਨਾਲ ਕੋਈ ਪਿੰਡ ਹੈ ਵੇ ਉੱਥੇ ਚਲੇ ਗਏ ਔਰ ਉਸ ਤੋਂ ਬਾਅਦ ਫਿਰ ਉਹ ਉੱਥੇ ਹੀ ਰਹੇ ਨੇ। ਬਾਬੇ ਹਰਾਂ ਦਾ ਜਿਹੜਾ ਮੇਲਾ ਹੈ ਰਾਮਦਮਨ ਜੀ ਹਰਾਂ ਦਾ ਜਿਹੜਾ ਉਰਸ ਮੁਬਾਰਕ ਹੈ ਜਾਂ ਮੇਲਾ ਜਿਹਨੂੰ ਕਹਿੰਦੇ ਉਹ ਵਿਸਾਖ ਦੇ ਵਿੱਚ ਯਕਮ ਵਿਸਾਖ ਤੋਂ ਲੈ ਕੇ ਅਤੇ 12-13 ਵਿਸਾਖ ਤੱਕ ਜਿਹੜਾ ਨਾ ਲੱਗਦਾ ਹੈ, ਜਿਹੜਾ ਕਿ 13-14 ਅਪ੍ਰੈਲ ਤੱਕ ਜਿਹੜਾ ਇਹਨਾਂ ਦਾ ਮੇਲਾ ਇੱਥੇ ਪਿੰਡ ਦੇ ਵਿੱਚ ਲੱਗਦਾ ਹੈ ਔਰ ਗਿਰਦੋ ਨਵਾਹ ਦੇ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਅਤੇ ਆਪਣਾ ਹਾਜ਼ਰੀ ਦਿੰਦੇ ਨੇ। ਅੱਜ ਤੁਹਾਨੂੰ ਰਾਮਥੰਮਨ ਜ਼ਿਲ੍ਹਾ ਕਸੂਰ ਤਹਿਸੀਲ ਕਸੂਰ ਦੇ ਵਿੱਚ ਇੱਕ ਪਿੰਡ ਕਾਲੂਖਾਰਾ ਰਾਮਥੰਮਨ ਦੇ ਨਾਮ ਤੋਂ ਮਸ਼ਹੂਰ ਹੈ। ਪੰਜਾਬ ਦੀ ਧਰਤੀ ਉੱਤੇ ਅੱਜ ਵੀ ਐਸੇ ਐਸੇ ਇਤਿਹਾਸ ਮੌਜੂਦ ਨੇ ਜਿਹੜੇ ਤੁਹਾਨੂੰ ਮੈਂ ਆਪਣੇ ਮੰਦਰ ਵਿੱਚ ਦਿਖਾ ਰਿਹਾ। ਬਾਬੇ ਰਾਮਥੰਮਨ ਜੀ ਹਰਾਂ ਦਾ ਮੰਦਰ ਜਿਹੜਾ ਕਿ ਪਾਕੋ ਹਿੰਦ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੈ। ਸਾਨੂੰ ਹਿੰਦੀ ਤਾਂ ਨਹੀਂ ਆਉਂਦੀ ਯਾਰ, ਲੇਕਿਨ ਇੱਥੇ ਕੁਛ ਹਿੰਦੀ ਲਿਖੀ ਹੋਈ ਹੈ। ਇਹ ਦੇਖੋ ਮੇਰੇ ਦੇਖਣ ਵਾਲੇ ਲੋਕ ਇਸ ਹਿੰਦੀ ਨੂੰ ਪੜ੍ਹ ਕੇ ਬਾਖੂਬੀ ਅੰਦਾਜ਼ਾ ਲਾ ਸਕਦੇ ਨੇ ਕਿ ਇਹਦੇ ਉੱਪਰ ਕੀ ਲਿਖਿਆ ਹੋਇਆ। ਅੱਜ ਅਸੀਂ ਇਸ ਟਾਈਮ ਮੌਜੂਦ ਹਾਂ ਜੀ ਬਾਬੇ ਰਾਮਥੰਮਨ ਜੀ ਦੇ ਮੰਦਰ ਦੇ ਵਿੱਚ, ਜਿਹੜਾ ਕਿ ਤੁਹਾਨੂੰ ਮੈਂ ਆਪਣੀ ਕੈਮਰੇ ਦੀ ਅੱਖ ਨਾਲ ਦਿਖਾ ਰਿਹਾ। ਇਹ ਉਹਨਾਂ ਦਾ ਮਰਕਜ਼ੀ ਦਰਵਾਜ਼ਾ ਹੈ ਜੀ, ਮੇਨ ਦਰਵਾਜ਼ਾ ਜਿਹਨੂੰ ਕਹਿੰਦੇ ਨੇ ਮਰਕਜ਼ੀ ਦਰਵਾਜ਼ਾ ਮੰਦਰ ਦਾ। ਉਹਦੇ ਉੱਪਰ ਵੀ ਦੇਖੋ ਤੁਹਾਨੂੰ ਨਕਸ਼ਕਾਰੀ ਹਿੰਦੀ ਵਿੱਚ ਲਿਖੀ ਹੋਈ ਨਜ਼ਰ ਆ ਰਹੀ ਹੈ। ਔਰ ਇਹ ਦਰਵਾਜ਼ਾ ਜੀ ਮੰਦਰ ਦਾ ਬਿਲਕੁਲ ਮੈਂ ਤੁਹਾਨੂੰ ਨਜ਼ਰ ਆ ਰਿਹਾ। ਅਸੀਂ ਹੁਣ ਅੰਦਰ ਆਉਣ ਦੱਸ ਦਿੰਦੇ ਹਾਂ ਜੀ। ਦੇਖੋ ਜੀ ਇਹ ਮੰਦਰ ਦੀ ਗੈਂਟੀ ਜਿਹੜੀ ਕਿ ਵਜਾ ਕੇ ਅਤੇ ਆਪਦੀ ਇਬਾਦਤ ਕਰਦੇ ਨੇ ਲੋਕ, ਹਿੰਦੂ ਕਰਦੇ ਸੀ। ਇਹ ਉਹ ਜਗ੍ਹਾ ਹੈ ਜੀ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ ਜੀ, ਬਾਬੇ ਰਾਮਥੰਮਨ ਜੀ ਹਰਾਂ ਦੀ, ਜਿਸ ਨਾਂ ਤੋਂ ਮੰਦਰ ਮਸ਼ਹੂਰ ਹੈ। ਇੱਥੇ ਇੱਕ ਮੂਰਤੀ ਪਈ ਹੁੰਦੀ ਸੀ, ਤੁਹਾਨੂੰ ਦੱਸਦੇ ਨੇ ਲੋਕ ਇੱਥੋਂ ਦੇ ਮੁਕਾਮੀ ਗਏ ਅਤੇ ਮੂਰਤੀ ਪਈ ਹੁੰਦੀ ਸੀ, ਜਿਹੜੇ ਕਿ ਮਹਿਕਮਾ ਕਾਫ ਵਾਲੇ ਲਿਜਾ ਚੁੱਕੇ ਨੇ ਇੱਥੋਂ। ਇਹ ਜਿਹੜੀ ਤੁਹਾਨੂੰ ਮੈਂ ਬਿਲਡਿੰਗ ਦਿਖਾ ਰਿਹਾ ਜਨਾਬ, ਇਹ ਵੇ ਦੇਵੀ ਮਾਤਾ ਜੀ ਦਾ ਮੰਦਰ ਹੈ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਕਿਉਂਕਿ ਮੇਰੇ ਕੋਲ ਜਿਸ ਤਰ੍ਹਾਂ ਮੈਂ ਕੋਸ਼ਿਸ਼ ਕਰ ਰਿਹਾ ਆਪਣੀ ਤੁਹਾਨੂੰ ਮੈਂ ਅੱਛੇ ਤਰੀਕੇ ਨਾਲ ਦਿਖਾ ਸਕਾਂ। ਇਹ ਸਾਰੇ ਦਾ ਸਾਰਾ ਅੱਜ ਦਾ ਵਲੋਗ ਮੈਂ ਪੰਜਾਬੀ 'ਚ ਬਣਾ ਰਿਹਾ, ਜਿੰਨੀ ਕੁ ਮੈਨੂੰ ਪੰਜਾਬੀ ਆਉਂਦੀ ਹੈ ਉੰਨੀ ਕੁ ਮੈਂ ਤੁਹਾਡੇ ਨਾਲ ਬੋਲ ਰਿਹਾ ਹਾਂ। ਅਗਰ ਕਿਸੇ ਗੱਲ ਸਮਝ ਨਾ ਆਏ ਤਾਂ ਮੈਂ ਮਾਜ਼ਰਤ ਚਾਹੁੰਦਾ। ਥੋੜ੍ਹੀ ਦੇਰ ਪਹਿਲੇ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਸੀ ਬਾਹਰੋਂ ਦੇਵੀ ਮਾਤਾ ਦਾ ਮੰਦਰ, ਇਹ ਉਹਦਾ ਅੰਦਰ ਵਾਲਾ ਹਿੱਸਾ ਹੈ। ਅਸੀਂ ਹੁਣ ਅੰਦਰ ਜਾ ਰਹੇ ਹਾਂ ਦੇਵੀ ਮਾਤਾ ਦੇ ਮੰਦਰ 'ਚ। ਇਹ ਸਾਰਾ ਤੁਹਾਨੂੰ ਮੈਂ ਜਿਹੜਾ ਹਿੱਸਾ ਦਿਖਾ ਰਿਹਾ ਦੇਵੀ ਮਾਤਾ ਦਾ ਮੰਦਰ ਹੈ ਜੀ। ਆਪਣੇ ਹਿੰਦੂ ਮਜ਼ਹਬ ਦੇ ਭਾਈਆਂ ਦਾ ਮੁਕੱਦਸ ਜਗ੍ਹਾ ਹੈ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ ਦੇਵੀ ਮਾਤਾ ਦੇ ਨਾਮ ਤੋਂ। ਇਹ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਹੈ ਅਤੇ ਉਸ ਤੋਂ ਪਹਿਲੇ ਇੱਥੇ ਆਪਣੇ ਹਿੰਦੂ ਮਜ਼ਹਬ ਦੇ ਲੋਕ ਇੱਥੇ ਆਪਣੀ ਪੂਜਾ ਕਰਦੇ ਸੀ ਇੱਥੇ, ਕਿਉਂਕਿ ਇੱਥੇ ਹੁਣ ਮੁਸਲਮਾਨ ਦੀ ਆਬਾਦੀ ਹੋ ਚੁੱਕੀ ਹੈ ਅਤੇ ਲਿਹਾਜ਼ਾ ਕੁਛ ਮੁਕਾਮੀ ਲੋਕ ਜਿਹੜੇ ਇੱਥੇ ਮੌਜੂਦ ਨੇ ਉਹ ਇਹਦੀ ਦੇਖਭਾਲ ਵੀ ਕਰਦੇ ਨੇ ਔਰ ਇੱਥੇ ਰਹਿ ਵੀ ਰਹੇ ਨੇ ਔਰ ਇਹ ਅਸਾਰੀ ਕਦੀਮਾਂ ਦਾ ਇੱਕ ਹਿੱਸਾ ਹੈ। ਜਿਸ ਨੂੰ ਮੈਂ ਤੁਹਾਨੂੰ ਅੰਦਰ ਨਜ਼ਰ ਦੌੜਾ ਰਿਹਾ, ਸਾਰੀ ਦਿਖਾ ਰਿਹਾ, ਇਹ ਦੇਵੀ ਮਾਤਾ ਰਾਣੀ ਦਾ ਮੰਦਰ ਹੈ।
ਜਿਹੜਾ ਕਿ ਰਾਮ ਕਮਨ ਪਿੰਡ ਦੇ ਵਿੱਚ ਜ਼ਿਲ੍ਹਾ ਕਸੂਰ ਤੋਂ 13-14 ਕਿਲੋਮੀਟਰ ਦੂਰ ਪਿੰਡ ਦੇ ਵਿੱਚ ਮੌਜੂਦ ਹੈ, ਆਪਣੀ ਅਸਲ ਹਾਲਤ ਦੇ ਵਿੱਚ ਅੱਜ ਵੀ ਮੌਜੂਦ ਹੈ। ਉਮੀਦ ਹੈ ਕਿ ਮੇਰੇ ਦੇਖਣ ਵਾਲੇ ਹਿੰਦੁਸਤਾਨ ਦੇ ਵਿੱਚ ਮੇਰੇ ਜਿਹੜੇ ਦੇਖਣ ਵਾਲੇ ਲੋਕ ਨੇ ਉਹਨਾਂ ਨੂੰ ਮੇਰੀ ਅੱਜ ਦੀ ਜਿਹੜੀ ਵੀਡੀਓ ਹੈ ਉਹ ਪਸੰਦ ਆਏਗੀ, ਔਰ ਇਹਦੇ ਬਾਰੇ 'ਚ ਮੈਨੂੰ ਤੁਸੀਂ ਕਮੈਂਟ ਕਰੋਗੇ ਕਿ ਤੁਹਾਨੂੰ ਮੇਰੀ ਜਿਹੜੀ ਅੱਜ ਦੀ ਵੀਡੀਓ ਹੈ ਇਹ ਮੇਰਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਮੈਂ ਬੜੀ ਮਿਹਨਤ ਦੇ ਨਾਲ ਔਰ ਬੜੀ ਕੋਸ਼ਿਸ਼ ਤੋਂ ਬਾਅਦ ਮੈਂ ਅੱਜ ਇਸ ਪਿੰਡ ਵਿੱਚ ਆਇਆ ਇਸ ਮੰਦਿਰ ਦੇ ਵਿੱਚ ਬਣਾਉਣ ਵਾਸਤੇ। मूसा मंदिर में एंजॉय करते हुए ਇਹ ਜੀ ਉਹ ਬਾਬੇ ਰਾਮ ਥੰਮਨ ਜੀ ਦੀਆਂ ਗਲੀਆਂ ਨੇ ਜਿੱਥੇ ਬਾਬਾ ਰਾਮ ਥੰਮਨ ਜੀ ਹਰੀ ਘੁੰਮਦੇ ਹੁੰਦੇ ਸੀ ਆਪਣੀ ਬਚਪਨ ਦੇ ਵਿੱਚ। ਇਹ ਤੁਹਾਨੂੰ ਮੈਂ ਸਾਰੇ ਉਹ ਸੀਨ ਦਿਖਾ ਰਿਹਾ ਜਿੱਥੇ ਬਾਬਾ ਰਾਮ ਥੰਮਨ ਜੀ ਹਰੀ ਇਹਨਾਂ ਗਲੀਆਂ ਦੇ ਵਿੱਚ ਹੀ ਜੰਮੇ ਪਲੇ ਅਤੇ ਇੱਥੇ ਜਿਹੜਾ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ। ਇਹ ਉਹ ਗਲੀਆਂ ਨੇ ਜਿਹੜੀਆਂ ਜਿਨ੍ਹਾਂ ਗਲੀਆਂ ਦੇ ਵਿੱਚ ਬਾਬਾ ਰਾਮ ਥੰਮਨ ਜੀ ਹਰੀ ਖੇਡਦੇ ਰਹੇ ਨੇ ਔਰ ਇੱਥੇ ਉਹਨਾਂ ਨੇ ਆਪਦੀ ਜ਼ਿੰਦਗੀ ਗੁਜ਼ਾਰੀ। ਅੱਜ ਵੀ ਪੁਰਾਣੀਆਂ ਇੱਟਾਂ ਇੱਥੇ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਇਹ ਤੁਸੀਂ ਦੇਖ ਰਹੇ ਹੋ ਬਿਲਡਿੰਗ ਦੇ ਹਿੱਸੇ ਦੇ ਨਾਲ ਛੋਟੀਆਂ ਛੋਟੀਆਂ ਇੱਟਾਂ ਵੀ ਲੱਗੀਆਂ ਹੋਈਆਂ ਨੇ। ਇਹ ਪੁਰਾਣੇ ਵਕਤ ਦੀਆਂ ਇੱਟਾਂ ਨੇ ਜੀ, ਪੁਰਾਣੇ ਵਕਤਾਂ ਦੀ ਬਿਲਡਿੰਗ ਜੀ, ਇਹ ਵੀ ਤੁਹਾਨੂੰ ਮੈਂ ਦਿਖਾ ਰਿਹਾ। ਇਹ ਤੁਸੀਂ ਦੇਖ ਰਹੇ ਹੋ ਬਹੁਤ ਹੀ ਖੂਬਸੂਰਤ ਔਰ ਦੀਦਾ ਜ਼ੇਬ ਇਮਾਰਤ। ਹਿੰਦੁਸਤਾਨ ਪਾਕਿਸਤਾਨ ਜਦੋਂ ਇਹ ਇਕੱਠੇ ਹੁੰਦੇ ਸੀ ਬਰੇ ਸਗੀਰ ਦੇ ਵਿੱਚ ਉਦੋਂ ਦੀ ਇਹ ਬਿਲਡਿੰਗ ਹੈ ਜੀ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਦੇਖੋ ਇਹ ਉਹਦਾ ਮਰਕਜ਼ੀ ਦਰਵਾਜ਼ਾ, ਬਹੁਤ ਹੀ ਖੂਬਸੂਰਤ ਡਿਜ਼ਾਇਨ ਇਮਾਰਤ ਦਾ। ਅਸੀਂ ਉਸ ਬਿਲਡਿੰਗ 'ਤੇ ਖੜ੍ਹੇ ਹੋ ਕੇ ਅਤੇ ਅਸੀਂ ਤੁਹਾਨੂੰ ਪੂਰੇ ਪਿੰਡ ਦਾ ਮੰਜ਼ਰ ਦਿਖਾ ਰਹੇ ਹਾਂ। ਇਹ ਉਹ ਤਲਾਬ ਹੈ ਜਿਹੜਾ ਬਾਬਾ ਰਾਮ ਥੰਮਨ ਜੀ ਹਰਾਂ ਦੇ ਮੰਦਿਰ ਦੇ ਨਾਲ ਮੌਜੂਦ ਹੈ, ਪਾਇਆ ਜਾਂਦਾ, ਔਰ ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਮੰਦਿਰ ਬਾਬੇ ਰਾਮ ਥੰਮਨ ਜੀ ਹਰਾਂ ਦਾ, ਜਿਹੜਾ ਕਿ ਅੱਗੇ ਜਿੱਥੋਂ ਅਸੀਂ ਅੱਗੇ ਹੋ ਕੇ ਆਏ ਹਾਂ ਔਰ ਤੁਹਾਨੂੰ ਵਿਜ਼ਿਟ ਕਰਵਾਇਆ ਸਾਰਾ। ਇਹ ਸਾਰੇ ਪਿੰਡ ਦਾ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਇਸ ਪਿੰਡ ਦੀ ਤਾਰੀਖ ਬਹੁਤ ਹੀ ਪੁਰਾਣੀ ਹੈ ਔਰ ਬਾਬਾ ਰਾਮ ਥੰਮਨ ਜੀ ਹਰਾਂ ਨੇ ਇੱਥੇ ਆ ਕੇ ਆਬਾਦਕਾਰੀ ਕੀਤੀ ਸੀ। ਉਸ ਤੋਂ ਬਾਅਦ ਫਿਰ ਪਹਿਲੇ ਇਹ ਸਾਰਾ ਜੰਗਲ ਹੁੰਦਾ ਸੀ, ਉਸ ਤੋਂ ਬਾਅਦ ਫਿਰ ਆਹਿਸਤਾ ਆਹਿਸਤਾ ਲੋਕ ਇੱਥੇ ਆ ਕੇ ਰਹਿਣਾ ਸ਼ੁਰੂ ਹੋ ਗਿਆ। ਇਹ ਅੱਜ ਦਾ ਵਲੌਗ ਜਿਹੜਾ ਮੇਰਾ ਖਾਸ ਤੌਰ 'ਤੇ ਮੇਰੇ ਸਿੱਖ ਭਾਈਆਂ ਵਾਸਤੇ ਅਤੇ ਮੇਰੇ ਹਿੰਦੂ ਭਾਈਆਂ ਵਾਸਤੇ ਕਿ ਜਿਨ੍ਹਾਂ ਨੂੰ ਮੈਂ ਆਪਣੇ ਜਿੰਨੀ ਕੁ ਕੋਸ਼ਿਸ਼ ਮੈਂ ਕਰ ਸਕਿਆ ਜਾਂ ਜਿੰਨੀ ਕੁ ਮੈਨੂੰ ਮਾਲੂਮਾਤ ਇੱਥੋਂ ਮਿਲ ਸਕੀ ਮੈਂ ਉਹਨਾਂ ਨੂੰ ਮਾਲੂਮਾਤ ਲੈ ਕੇ ਦਿੱਤੀ ਹੈ ਬਾਬਾ ਰਾਮ ਥੰਮਨ ਜੀ ਦੇ ਬਾਰੇ 'ਚ।